ਇੰਨੀ ਕੁ ਗੱਲ ਹੈ। ਜੇ ਹੁਣ ਆਪਾਂ ਇਸ ਇੱਦਾਂ ਦੀ ਪਾਰਕਿੰਗ 'ਚ ਜੇ ਆਪਾਂ ਕਿਸੇ ਆਪਣੇ ਅਮੀਰ ਭਰਾ ਜਿਹੜਾ ਆਪਣੇ ਨਾਲ ਲੱਗਾ ਆ, ਜੇ ਉਹਨੂੰ ਆਪਾਂ ਓਪਰਚੁਨਿਟੀ ਨਾ ਦਵਾਂਗੇ, ਉਹ ਕਦੀ ਵੀ ਨਹੀਂ ਸਿੱਖੂਗਾ, ਉਹਨੇ ਕਦੀ ਮੋਟੀਵੇਟ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਅਸਲਾਮ ਵਾਲੇਕਮ, ਨਮਸਤੇ ਸਾਰਿਆਂ ਨੂੰ ਜੀ। ਰੱਬ ਰਾਖਾ ਜੀ ਸਾਰਿਆਂ ਦਾ, ਰੱਬ ਰਾਖਾ ਸਾਰਿਆਂ ਦਾ। ਉਹ ਆਪਾਂ ਉਹ ਵੀਡੀਓ ਤਾਂ ਬੰਦ ਕਰਨੀ ਮੈਂ ਭੁੱਲ ਗਿਆ। ਚੱਲੀਏ ਡਾਕੂਮੈਂਟ ਲੈ। ਲਓ ਜੀ, ਆਪਾਂ ਲੈ ਕੇ ਜਾ ਰਹੇ ਹਾਂ ਪੇਪਰ ਤੇ ਮਾਸਕ ਜਿਹਾ ਪਾ ਲਈ, ਕਰੋਨੇ ਹੁਣੀ ਤਰੇ ਫਿਰਦੇ ਇੱਧਰ ਉੱਧਰ, ਖਿਆਲ ਨਾਲ ਹੈ ਬਚ ਬੁਝ ਕੇ। ਤੇ ਆ ਹੁਣ ਪੇਪਰ ਦਿਖਾਈਏ ਤੇ ਅਗਲਾ ਆਪਾਂ ਨੂੰ ਦਵੇ ਉਹ ਢੁੰਡਰੂ ਜਿਹਾ, ਉਹਨੂੰ ਕੀ ਕਹਿੰਦੇ, ਪੇਜਰ ਸ਼ਾਇਦ ਹੋ ਸਕਦਾ ਪੇਜਰ ਦਵੇ। ਤੇ ਪੇਜਰ ਨਾਲ ਫਿਰ ਜਿੱਦਾਂ ਹੀ ਆਪਣਾ ਕਨਫਰਮ ਕਰੋਗੇ ਫਿਰ ਉਹ ਆਪਾਂ ਨੂੰ ਬੀਪ ਕਰੂਗਾ। ਆ ਲਓ ਜੀ, ਬੀਪਰ ਮਿਲ ਗਿਆ ਆਪਾਂ ਨੂੰ। ਇੱਕ ਮਿੰਟ ਜੀ, ਲਓ ਜੀ ਅੰਦਰ ਚੱਲੀਏ ਆਪਾਂ। ਅੰਦਰ ਜਾ ਕੇ ਗੱਲਾਂ ਬਾਤਾਂ ਮਾਰੀਏ ਆਪਾਂ, ਐਵੇਂ ਬਾਹਰ ਠੰਡ 'ਚ ਮਰਨਾ, ਇੱਥੇ ਠੰਡ ਲੱਗਣ ਰਹੀ ਹੈ। ਆਪਾਂ ਅੰਦਰ ਚੱਲੀਏ, ਬਾਹਰ ਠੰਡ 'ਚ ਬਿਮਾਰ ਥੋੜਾ ਹੋਣਾ। ਲਓ ਜੀ अंदर चलते हैं, अंदर जाके हम बातें करते हैं हम, ठीक है जी। अंदर जाके गल्लां करते हैं आप। आ लो जी, आ लो, थोड़ा रूबरू हो के आप गल्लां मारनियां, ठीक है जी, टेंशन नहीं लैनी दी। नाले आप पीए की पीनी आ, कॉफी बनाइए यार। टाइम तो अपने कोल हैगा आ। हुण जदों ढुंडरू जिहा ਵੱਜੂਗਾ ना, उदों ही आप जाना आ। लो जी, आ देखो, ठीक है, इदा होंदा जदों आह ढुंडरू जिहा ਵੱਜਾ है ना, उदों आपां नूं गेट नंबर मिल जाना। मैं पेपर जाके प्रेजेंट कीते आ, पेपर दिखाया उन्होंने। पेपर दिखाने तो बाद उन्होंने आपां नूं आह बीपर देता है। बीपर के उत्ते फिर होना, आह गेट नंबर आ जाना। आह कार्ड आ, आह कार्ड नाल डोर खुल जानी है, ठीक है जी। ਤੇ ਡੋਰ ਖੁੱਲਣੀ ਹੈ ਤੇ ਉਦੋਂ ਬਾਅਦ ਚ ਫਿਰ ਆਪਾਂ ਅਨਲੋਡ ਕਰਕੇ ਵਾਪਸ ਫਿਰ ਏਸੀ ਗੇਟ ਥਾਣੀ ਆਪਾਂ ਬਾਹਰ ਆਉਣਾ, ਜਿੱਥੋਂ ਆਪਾਂ ਨੂੰ ਪੇਪਰ ਮਿਲਣੇ। ਓਕੇ ਸਰ ਜੀ। ਆਪਾਂ ਹੁਣ ਬਣਾ ਲਈਏ ਕਾਫੀ ਬਣਾ ਕੇ ਆਪਾਂ ਨਾਲ ਗੱਲਾਂ ਮਾਰਦੇ, ਨਾਲੇ ਆਪਾਂ ਬਿਸਕੁਟ ਖਾਈਏ ਯਾਰ, ਭੁੱਖ ਲੱਗੀ ਆ ਜੀ। ਲਓ ਜੀ, ਆਪਾਂ ਹੁਣ ਤੁਹਾਨੂੰ ਕਾਫੀ ਬਣਾਉਣੀ ਸਿਖਾ ਦਈਏ। ਆਉਂਦੀ ਤਾਂ ਤੁਹਾਨੂੰ ਹੋਣੀ ਆ, ਉੱਦਾਂ ਮੇਰੇ ਨਾਲ ਵਧੀਆ ਬਣਾਉਣੀ ਆਉਂਦੀ ਹੋਣੀ ਹੈ, ਪਰ ਆਪਾਂ ਤੁਹਾਨੂੰ ਦਿਖਾ ਦਈਏ ਆਪਾਂ ਇੱਥੇ ਕਾਫੀ ਕਿਹੜੀ ਬਣਾਈ ਦੀ ਹੈ ਜੀ, ਕਿੱਦਾਂ ਬਣਾਈ ਦੀ। ਆਹ ਦੇਖ ਲਓ ਜੀ, ਆਪਾਂ ਪਾ ਲਈਏ ਖੰਡ ਤੇ ਕਾਫੀ, ਤੇ ਆਹ ਲੱਗਾ ਸੁੱਟਣਾ ਆਪਾਂ ਦੁੱਧ ਲੱਗਿਆ ਪਾਉਣ ਦੇ ਵਿੱਚ, ਤੇ ਆਪਾਂ ਅੱਖਾਂ ਨਾਲ ਮਿਣ ਕੇ ਪਾ ਲੈਣਾ ਹੈ। ਇੱਕ ਤਰੋਸ ਭਰ ਲੈਣੀ ਹੈ ਆਪਾਂ ਨੇ, ਤੇ ਨਾਲ ਇੱਕ ਗਲਾਸ, ਠੀਕ ਹੈ ਜੀ। ਆਹ ਹੋ ਗਿਆ ਆਪਣਾ ਕੰਮ ਰੈਡੀ। ਹੋਰ ਨਾ ਮੈਂ ਕਿਹਾ ਖਲਾਰਾ ਪਾ ਦਈਏ, ਇੱਥੇ ਢੱਕਣ ਲਾ ਦਈਏ। ਪਹਿਲਾਂ ਵੀਡੀਓ ਬਣਾਉਂਦਾ ਕਿਤੇ ਦੁੱਧ ਇੱਥੇ ਡੁੱਲ ਗਿਆ ਤਾਂ ਮੁੜ ਕੇ ਸਾਂਭਦਾ ਫਿਰੂੰਗਾ। ਆ ਲਓ ਜੀ, ਹੁਣ ਆਪਾਂ ਇੱਥੋਂ ਬਲਦੀ ਹੈ ਗੈਸ, ਠੀਕ ਹੈ ਜੀ। ਇੱਥੋਂ ਆਪਾਂ ਇਦਾਂ ਘੁਮਾਉਣਾ ਹੈ ਇਹਨੂੰ, ਠੀਕ ਹੈ, ਖਿੱਚ ਕਰਕੇ ਇਦਾਂ ਗੈਸ ਬਲ ਜਾਣੀ ਹੈ। ਮਿੰਟ 2 ਲੱਗਣੇ ਆ, ਵਾਲਾ ਆ ਗਿਆ। ਜਿੱਦਾਂ ਹੀ ਵਾਲਾ ਆ ਗਿਆ ਤੇ ਆਪਣੀ ਉਹ ਵੀ ਰਹਿ ਆ ਦੇਖ ਲਓ, 2 ਨੰਬਰ ਮਿਲ ਗਈ ਆਪਾਂ ਨੂੰ। ਓਕੇ, ਤੇ ਹੁਣ ਆਪਾਂ 37 ਨੰਬਰ ਡੋਰ ਤੇ ਚੱਲਦੇ ਹਾਂ।
ਮਰਜ਼ੀ ਇਹਨੂੰ ਜਗ੍ਹਾ ਨੂੰ ਯੂਜ਼ ਕਰ ਸਕਦੇ, ਠੀਕ ਹੈ ਜੀ। ਜੇ ਜਗ੍ਹਾ ਹੀ ਨਾ ਹੋਵੇ ਬੰਦਾ ਕੀ ਯੂਜ਼ ਕਰੂਗਾ ਮੈਨੂੰ ਦੱਸੋ। ਲੱਗੀ ਸਾਨੂੰ ਹਾਂ ਇੱਥੇ ਜਗ੍ਹਾ ਹੀ ਜਗ੍ਹਾ ਆ। ਦੇਖ ਆ ਮੈਂ ਲੈ ਆਂਦਾ ਇੱਧਰ ਨੂੰ, ਹੋਰ ਆ ਦੇਖ ਲਓ ਆਪਾਂ ਲੈ ਆਂਦਾ ਇੱਥੇ, ਹੁਣ ਨਾਲ ਆਪਾਂ ਰੱਖਣਾ ਹੈ, ਠੀਕ ਹੈ ਜੀ। ਤੇ ਜਿੱਥੇ ਜਗ੍ਹਾ ਹੀ ਹੈ ਨਹੀਂ ਕਿ ਉੱਥੇ ਕੀ ਯੂਜ਼ ਕਰੂਗਾ ਮੈਨੂੰ ਦੱਸੋ ਤੁਸੀਂ। ਜਿੱਥੇ ਹੁਣ ਜਗ੍ਹਾ ਆ, ਜਗ੍ਹਾ ਨੂੰ ਆਪਾਂ ਕਰ ਲਈ ਯੂਜ਼। ਆ ਈਜ਼ੀਲੀ ਦੇਖੋ, ਈਜ਼ੀ ਪਾਰਕ ਹੈ, ਈਜ਼ੀ ਪਾਰਕ ਜਿਹਨੂੰ ਕਹਿੰਦੇ ਨਾ ਈਜ਼ੀ। ਜਿਹੜਾ ਮੰਨ ਲਓ ਵੀ ਜਿਹੜੇ ਬੰਦੇ ਨੂੰ ਨਹੀਂ ਆਉਂਦੀ ਉਹਨੂੰ ਤੁਸੀਂ ਇੱਥੇ ਸਿਖਾ ਸਕਦੇ, ਇੱਥੇ ਤੁਸੀਂ ਓਪਰਚੁਨਿਟੀ ਉਹਨੂੰ ਦੇ ਸਕਦੇ। ਆ ਦੇਖ ਲਓ ਹੁਣ ਈਜ਼ੀਲੀ ਕੀ ਕੀਤਾ, ਮੈਂ ਕੁਛ ਵੀ ਨਹੀਂ ਕੀਤਾ ਹੈ ਨਾ। ਈਜ਼ੀ ਪਾਰਕ ਇਹਨੂੰ ਕਹਿੰਦੇ, ਈਜ਼ੀ ਪਾਰਕ। ਹੁਣ ਆਪਾਂ ਮਾੜਾ ਜਿਹਾ ਇਹਨੂੰ ਅੱਗੇ ਕਰਕੇ ਤੇ ਆਪਾਂ ਮਾੜਾ ਜਿਹਾ ਇਹਨੂੰ ਸੈੱਟ ਕਰ ਲੈਣਾ ਆ। ਸੈੱਟ ਕਰ ਲਿਆ ਜਦੋਂ, ਲਓ ਜੀ ਸਿੱਧਾ ਹੋ ਗਿਆ। ਜੇ ਤੁਸੀਂ ਦੇਖੋ ਤੇ ਆਹ ਹੋ ਗਿਆ ਸਿੱਧਾ ਹੁਣ, ਠੀਕ ਹੈ ਜੀ, ਸਿੱਧਾ ਹੋ ਗਿਆ ਹੈ। ਔਰ ਤੇ ਹੁਣ ਆਪਾਂ ਇਹਨੂੰ ਸਿੱਧਾ ਹੀ ਲੈ ਜਾਣਾ ਆਪਾਂ ਵਾਪਸ। ਇੰਨੀਆਂ ਗੇਮਾਂ ਆ ਇਹਦੇ ਵਿੱਚ, ਕੋਈ ਇਹ ਨਹੀਂ ਗਾ ਵੀ ਜਾਦੂ ਆ ਜੀ, ਜਾਦੂ ਬਸ ਟ੍ਰੇਨਿੰਗ ਹੈ ਜੀ। ਹੁਣ ਮੈਂ ਜਾਣਾ ਡੋਰ ਖੋਲ੍ਹਣ ਜਾਣਾ ਮੈਂ, ਫੇਰ ਮਿਲਦਾ ਮੈਂ ਤੁਹਾਨੂੰ ਡੋਰ ਖੋਲ੍ਹ ਕੇ ਆ ਕੇ, ਠੀਕ ਹੈ ਜੀ। ਟਰੱਕ ਲੱਗ ਗਿਆ ਬੈਕ ਤੇ ਡੋਰ ਮੈਂ ਲੱਗਾ ਖੋਲ੍ਹਣ। ਲਓ ਜੀ ਲਓ ਜੀ ਡੋਰ ਖੋਲ ਦਿੱਤੀ ਆ। ਡੋਰ ਖੋਲ ਕੇ ਤੇ ਆਪਾਂ ਮਾੜਾ ਜਿਹਾ ਜਿਹੜਾ ਟ੍ਰੇਲਰ ਆ ਪਿੱਛੋਂ ਥੋੜਾ ਜਿਹਾ ਉੱਪਰ ਨੂੰ ਕਰ ਦਿੱਤਾ ਹੈ, ਚੱਕ ਦਿੱਤਾ ਹੈ। ਉਹ ਵੀ ਮੈਂ ਤੁਹਾਨੂੰ ਦੱਸੂਗਾ ਕਿਉਂ। ਤੇ ਬਾਕੀ ਆ ਦੇਖੋ, ਆ ਜਿਹੜੀ ਪਾਰਕਿੰਗ ਹੈ, ਜੇ ਆਪਾਂ ਇੱਥੇ ਨਾ ਕਿਸੇ ਨੂੰ ਓਪਰਚੁਨਿਟੀ ਦਊਂਗੇ ਨਵੇਂ ਆਪਣੇ ਵੀਰ ਭਰਾ ਨੂੰ, ਤੇ ਆਪਾਂ ਕਰੋ ਦੇਣੀ, ਮੈਨੂੰ ਦੱਸੋ ਉਹ ਕਰੋ ਸਿੱਖੂਗਾ? ਕਦੀ ਵੀ ਨਹੀਂ ਸਿੱਖੂਗਾ ਫਿਰ, ਹਨਾ। ਆ ਹੁਣ ਆ ਦੇ ਲਓ, ਬਸ ਹੌਲੀ ਆਪਾਂ ਉਹਨੂੰ ਟਿਕਾਣੇ ਤੇ ਲੈ ਜਾਣਾ। ਲਓ ਐਵੇਂ ਹਲਕੀ ਜੀ ਮੂਵਮੈਂਟ ਹੈ, ਕੋਈ ਮੂਵਮੈਂਟ ਨਹੀਂ ਜੀ। ਆਪਾਂ ਬਹੁਤ ਜ਼ਿਆਦਾ ਹਿਲਾ ਰਹੇ ਆ ਟਰੱਕ ਨੂੰ, ਮਾੜਾ ਜਿਹਾ ਵੀ ਇੰਚੀਆਂ ਦਾ ਹੀ ਫਰਕ ਰੱਖਣਾ ਹੁਣ ਆਪਾਂ, ਠੀਕ ਹੈ ਜੀ। ਵੀ ਜਿਹੜਾ ਸਿੱਧਾ ਪਿੱਛੇ ਟ੍ਰੇਲਰ ਲੱਗ ਜਾਵੇ ਤੇ ਆਪਣਾ ਜਿਹੜਾ ਟਰੱਕ ਹੈ ਉਹ ਵੀ ਸਿੱਧਾ ਹੋ ਗਿਆ। ਤੇ ਆ ਲਓ ਲੱਗ ਗਿਆ ਜੀ। ਇੰਨੀ ਕੀ ਗੱਲ ਹੈ। ਜੇ ਹੁਣ ਆਪਾਂ ਇਸ ਇੱਦਾਂ ਦੀ ਪਾਰਕਿੰਗ 'ਚ ਜੇ ਆਪਾਂ ਕਿਸੇ ਆਪਣੇ ਵੀਰ ਭਰਾ ਜਿਹੜਾ ਆਪਣੇ ਨਾਲ ਲੱਗਾ ਆ, ਜੇ ਉਹਨੂੰ ਆਪਾਂ ਓਪਰਚੁਨਿਟੀ ਨਾ ਦਵਾਂਗੇ ਉਹ ਕਦੀ ਵੀ ਨਹੀਂ ਸਿੱਖੂਗਾ, ਉਹਨੇ ਕਦੀ ਮੋਟੀਵੇਟ ਨਹੀਂ ਹੋਣਾ, ਠੀਕ ਹੈ ਜੀ। ਆ ਲਓ ਆਹ ਹੈਗਾ ਡੋਰ ਨੰਬਰ 37।
ਲਓ ਜੀ ਬੰਬਿਓ, ਕਰ ਦਿੱਤਾ ਆਪਾਂ ਸਾਫ਼ ਆਪਣਾ ਸਾਰਾ, ਠੀਕ ਹੈ ਜੀ। ਅਨਲੋਡ ਕਰ ਦਿੱਤਾ, ਸਾਫ਼ ਕਰ ਦਿੱਤਾ, ਤੇ ਹੁਣ ਆਪਾਂ ਰੈਡੀ ਹਾਂ ਆਪਣੇ ਅਲੱਗ ਹੋਰ ਕਿਸੇ ਲੋਡ ਲਈ ਜੇ ਦੇਣਾ ਚਾਹੁਣ, ਤੇ ਆਪਾਂ ਸਿਰਫ ਹੁਣ ਪੇਪਰ ਦਾ ਵੇਟ ਕਰਨਾ, ਉਹਨੇ ਕਨਫਰਮ ਕਰਨਾ ਸਾਰਾ, ਠੀਕ ਹੈ ਜੀ। ਓਕੇ, ਹੁਣ ਆਪਾਂ ਮੂੰਹ ਧੋ ਲਈਏ ਆਪਣਾ, ਠੀਕ ਹੈ ਜੀ।